ਕਿੰਨੇ ਚਿਰ 'ਚ ਛਿਲਦੇ ਹੋ ਤੁਸੀਂ? ਉਹ ਅਲੱਗ-ਅਲੱਗ ਗਰਾਉਂਡ ਦਾ ਦਿੱਤਾ ਹੋਇਆ ਹੈ ਕਰਨਾ ਕਿੰਨਾ ਚੱਲਿਆ ਗਿਆ? ਭਾਈ ਆਪਾਂ 3 ਕਿਲੋ ਭੱਲਿਆ ਘਰ ਖਾਣ ਦੇ ਮੁੰਡਿਆਂ ਵਾਸਤੇ ਜਿਹੜੀ ਆ ਇੱਕ ਵਾਰੀ ਉਹ ਵੀ ਤੋਂ ਆਇਆ ਦਿੱਲੀ ਸ਼ਾਮ ਦਾ ਕਿੰਨਾ ਰੋਇਆ ਆਇਆ ਮੇਰਾ ਥੋੜਾ ਟਾਈਮ ਤੇ ਆਏ ਤੇ ਪੱਕੇ ਇਹਦਾ ਸਵਾਦ